तेरे साथ रहूंगा कहने वाले, स्तुति हो सदा तेरी। तेरे साथ रहूंगा कहने वाले, स्तुति हो सदा तेरी। स्तुति करूं, स्तुति करूं, स्तुति करूं मैं सदा तेरी। स्तुति करूं, स्तुति करूं, स्तुति करूं मैं सदा। हर लम्हा हर वक्त स्तुति करूं, तू मेरे साथ है स्तुति करूं। हर लम्हा हर वक्त स्तुति करूं, तू मेरे साथ है स्तुति करूं। मूसा के साथ रहने वाले मेरा भी साथ रहेगा। मूसा के साथ रहने वाले मेरा भी साथ रहेगा। स्तुति हो हल्लेलुया, तेरी स्तुति हो हल्लेलुया। स्तुति हो हल्लेलुया, तेरी स्तुति हो हल्लेलुया। हर लम्हा हर वक्त स्तुति करूं, तू मेरे साथ है स्तुति करूं। तेरे साथ रहूंगा कहने वाले, स्तुति हो सदा तेरी। चलने वाला स्तुति हो हल्लेलुया, तेरी स्तुति हो हल्लेलुया। स्तुति हो हल्लेलुया, तेरी स्तुति हो हल्लेलुया। हर लम्हा हर वक्त स्तुति करूं, तू मेरे साथ है स्तुति करूं। तेरे साथ रहूंगा कहने वाले, स्तुति हो सदा तेरी। पीता सबाहों में लेने वाला, ममता से भरने वाला। पिता सबाहों में लेने वाला, ममता से भरने वाला। स्तुति हो हल्लेलुया, तेरी स्तुति हो हल्लेलुया। स्तुति हो हल्लेलुया, तेरी स्तुति हो हल्लेलुया। हर लम्हा हर वक्त स्तुति करूं, तू मेरे साथ है स्तुति करूं। तेरे साथ रहूंगा कहने वाले, स्तुति हो सदा तेरी। तेरे साथ रहूंगा कहने वाले, स्तुति हो सदा तेरी। स्तुति करूं, स्तुति करूं, स्तुति करूं मैं सदा। हर लम्हा हर वक्त स्तुति करूं, तू मेरे साथ है स्तुति करूं। हर लम्हा हर वक्त स्तुति करूं, तू मेरे साथ है स्तुति करूं। पिताजी, इस संसार विच मौत ते जित पाउण वाला कोई भी नहीं है,
ਤੇ ਇਹ ਸਮਰੱਥਾ ਇਸ ਸੰਸਾਰ ਵਿੱਚ ਜੋ ਲੋਕ ਹਨ ਤੇ ਜਿਹੜੇ ਪੈਦਾ ਹੋਣਗੇ ਕਿਸੇ ਕੋਲ ਨਹੀਂ ਹੋਵੇਗੀ ਪਿਤਾ ਜੀ। ਮੇਰਾ ਕਲਰ ਫੜਦਾ ਤੈਨੂੰ ਜਾਨੋਂ ਮਾਰ ਸੁੱਟੂਗਾ। ਘਾਟਾ ਜਾਂ ਨੁਕਸਾਨ ਹੋਇਆ ਹੋਵੇ, ਐਸੀ ਕੋਈ ਗੱਲ ਜੋ ਤੁਹਾਡੇ ਜੀਵਨ ਨੂੰ ਨੁਕਸਾਨ ਪਹੁੰਚਾ ਰਹੀ ਹੈ, ਸਭ ਖਤਮ ਹੋ ਗਿਆ, ਐਸੀ ਪਰਿਸਥਿਤੀ, ਐਸੇ ਸੰਕਟ ਦੇ ਸਮੇਂ। ਸਰ ਜਿਹੜੇ ਟਾਈਮ ਤੁਸੀਂ ਕਿਹਾ ਸੀ ਮੈਂ ਆ ਗਿਆ, ਤੂੰ ਤੇ ਆ ਗਿਆ ਪਰ ਉਹ ਨਹੀਂ ਤਿਆਰ ਹੋਏ। ਤਿਆਰ ਹੋ ਗਏ ਤਾਂ ਦੱਸ ਦਿਓ ਮੈਂ ਕਾਰ 'ਚ ਬੈਠਾ। ਠੀਕ ਹੈ ਰਮੇਸ਼। ਉਹ ਰਮੇਸ਼ ਕੀ ਹੈ ਪਿਤਾ ਜੀ? ਕਾਰ ਆ ਗਈ, ਤੁਸੀਂ ਅਜੇ ਤੱਕ ਤਿਆਰ ਨਹੀਂ? ਤਿਆਰ ਹਾਂ ਪਿਤਾ ਜੀ, ਪਰ ਤੁਹਾਡੀ ਬਹੂ ਅਜੇ ਤਿਆਰ ਨਹੀਂ ਹੋਈ ਹੈ। ਉਹਨੂੰ ਕਹਾਂ ਜਲਦੀ ਆ। ਠੀਕ ਹੈ ਪਿਤਾ ਜੀ। ਪਤਾ ਨਹੀਂ ਕਿਹੜੀ ਔਲਾਦ ਪੈਦਾ ਕੀਤੀ ਹੈ। नमस्ते। हाँ हाँ, की गल है? पिता जी दी तबीयत ठीक नहीं है, हस्पताल दा खर्चा बहुत वध गया है, इसे करके मंगनी च जेड़े 20,000 दित्ते सी पिता जी ने वापस लिया नु किया है। व्याह विच बहुत ज्यादा खर्चा हो गया है, अजे मेरे कोल कोई पैसा नहीं है। हुन तू जा, अगले महीने वेखदे हां। हुन तू जा। मैं पैसे लए बिना इत्थों बिल्कुल नहीं जाना। तेनू जेड़ी असी इज्जत दित्ती सी उस बारे तेनू उहने नहीं दस्या? हैं? जेकर उहने तेनू नहीं दस्या तां मैं तेनू दसदा हां। सुन, मेरी बेटी दी तुहाडे लड़के दे नाल जिस दिन मंगनी हुई सी उस दिन तुसी 25,000 रुपए नगद मंगे सी ते मैं 20,000 ही दे सकिया सी। हालांकि मैं अज भी जिवें तिवें करके बाकी दे 5,000 लैके आया हां। कोई नहीं, शांति रख। जदों मेरा बेटा 5,000 रुपया महीना तनखा लैंदा सी उदों तेरी बेटी नाल उसकी मंगनी हुई सी। हुण उसनू सरकारी बैंक विच नौकरी मिल गई है। एक महीने की तनखा है 50,000 रुपया। ਮੇਰੀ ਬੇਟੀ ਤੁਹਾਡੇ ਘਰ 'ਚ ਨੂੰਹ ਬਣ ਕੇ ਆਉਣ ਵਾਲੀ ਹੈ, ਇਸ ਮੌਕੇ ਇੰਨੀ ਵੱਡੀ ਖੁਸ਼ਖਬਰੀ ਤੁਸੀਂ ਮੈਨੂੰ ਸੁਣਾਈ ਹੈ। ਜਾ ਜਲਦਬਾਜ਼ੀ ਨਾ ਕਰ, ਪੂਰੇ 20 ਤੋਲੇ ਸੋਨਾ ਅਤੇ ਨਾਲ ਹੀ 25,000 ਰੁਪਏ ਨਗਦ ਦੀ ਸਾਡੀ ਗੱਲ ਹੋਈ ਸੀ, ਪਰ ਹੁਣ ਤੂੰ ਵੇਖ ਪੂਰੇ 5,00,000 ਰੁਪਏ ਨਗਦ ਅਤੇ 100 ਤੋਲੇ ਸੋਨਾ ਦੇਣ ਦਾ ਰਿਸ਼ਤਾ ਆਇਆ ਤੇ ਗੱਲ ਪੱਕੀ ਹੋ ਗਈ। ਹਾਂ, ਜ਼ਿਆਦਾ ਹੈਰਾਨ ਹੋਣ ਦੀ ਲੋੜ ਨਹੀਂ ਹੈ। ਚੇਤੇ ਨਾਲ ਵਿਆਹ ਵਿੱਚ ਆਈ ਤੇ ਸਗਨ ਦੇ ਕੇ ਢਿੱਡ ਭਰ ਕੇ ਰੋਟੀ ਖਾ ਕੇ ਜਾਈ। ਇਹ ਤਾਂ ਸਰਾਸਰ ਗਲਤ ਹੈ, ਲੇਕਿਨ ਸਾਡੇ ਲਈ ਠੀਕ ਹੈ। ਓਏ, ਮੈਂ ਤੈਨੂੰ ਇਸ ਤਰ੍ਹਾਂ ਨਹੀਂ ਛੱਡਾਂਗਾ, ਥਾਣੇ ਰਿਪੋਰਟ ਲਿਖਾਉਂਗਾ। ਜਾ ਕੇ ਕਰ, ਅਸੀਂ ਆਪੇ ਵੇਖ ਲਾਂਗੇ, ਚੱਲ ਨਿਕਲ। ਮੇਰਾ ਕਲਰ ਫੜਦਾ ਤੈਨੂੰ ਜਾਨੋਂ ਮਾਰ ਸੁੱਟੂਗਾ। ਕੁੜਮ ਜੀ, ਮੇਰੀ ਬੇਟੀ ਦੀ ਜ਼ਿੰਦਗੀ ਬਰਬਾਦ ਹੋ ਗਈ, ਇਸ ਲਈ ਮੈਂ ਗੁੱਸੇ 'ਚ ਆ ਗਿਆ। ਮੈਨੂੰ ਮਾਫ਼ ਕਰ ਦਿਓ, ਤੁਸੀਂ ਮੇਰੀ ਬੇਟੀ ਨੂੰ ਆਪਣੇ ਘਰ ਦੀ ਨੂੰਹ ਬਣਾ ਲਓ। ਕੀ ਗੱਲ ਹੈ ਪਿਤਾ ਜੀ? ਤੇਰੇ ਵਿਆਹ ਦੇ ਬਾਰੇ ਮੈਂ ਇਹਨੂੰ ਦੱਸਿਆ ਤਾਂ ਇਹ ਗੁੱਸੇ ਹੋ ਗਿਆ ਤੇ ਮੈਂ ਇਹਨੂੰ ਬਾਹਰ ਕੱਢ ਦਿੱਤਾ। ਦਮਾਦ ਜੀ, ਕਮ ਸੇ ਕਮ ਤੂੰ ਹੀ ਆਪਣੇ ਪਿਤਾ ਨੂੰ ਸਮਝਾ ਬੇਟਾ, ਮੇਰੀ ਬੇਟੀ ਨੂੰ ਆਪਣੀ ਪਤਨੀ ਦੇ ਤੌਰ ਤੇ ਅਪਣਾ ਲੈ। ਜਵਾਈ ਕਹਿਣਾ, ਚੱਲ ਨਿਕਲ ਇੱਥੋਂ, ਚੱਲ ਨਿਕਲ, ਨਹੀਂ ਤੇ ਤੇਰੀ ਹੱਡੀ ਪਸਲੀ ਇੱਕ ਕਰ ਲੂੰਗਾ, ਬਹੁਤ ਮਾਰੂੰਗਾ ਜੇ ਦੁਬਾਰਾ ਇੱਥੇ ਆਇਆ ਤਾਂ। ਤੇਰੇ ਪਿਓ ਦੀ ਜਿਹੜੀ ਹਾਲਤ ਹੋਈ ਸੀ ਤੇਰੀ ਨਾ ਹੋ ਜੇ, ਚੁੱਪ ਕਰਕੇ ਚਲੀ ਜਾ। ਪਿਤਾ ਜੀ, ਤੇਰੀ ਘਰ ਦੀ ਕਿੱਥੇ ਆ? 5 ਮਿੰਟ 'ਚ ਆ ਜਾਏਗੀ। ਪਿਤਾ ਜੀ, ਇਹ ਇੱਥੇ ਕਿਉਂ ਆਈ ਹੈ? ਇਹਦੇ ਪਿਓ ਦੀ ਤਬੀਅਤ ਠੀਕ ਨਹੀਂ ਆ, ਜਿਹੜੇ ਅਸੀਂ ਮੰਗਣੀ 'ਚ 20,000 ਲਏ ਸੀ ਉਹ ਵਾਪਸ ਲੈਣ ਵਾਸਤੇ ਆਈ ਆ।
ਤਾਂ ਕਹਿ ਦਿਓ ਨਾ ਅਜੇ ਨਹੀਂ ਹੈ। ਓਹ ਤੇ ਸਮਝਾ ਰਿਹਾ, ਇਸ ਵਿੱਚ ਪੂਰੇ 20,000 ਰੁਪਏ ਨੇ, ਜਾਓ ਵਧੀਆ ਹਨੀਮੂਨ ਮਨਾ ਕੇ ਆਓ। ਠੀਕ ਹੈ ਠੀਕ ਹੈ ਪਿਤਾ ਜੀ। ਤੂੰ ਅਜੇ ਵੀ ਖੜੀ ਹੈ, ਤੈਨੂੰ ਕਿਹਾ ਨਾ ਅਗਲੇ ਮਹੀਨੇ ਦਊਂਗਾ, ਹੁਣ ਜਾ, ਹੁਣ ਜਾ ਨਾ ਇੱਥੋਂ। ਮੈਂ ਸੋਚਿਆ ਛੇਤੀ ਹੀ ਤੇਰਾ ਵਿਆਹ ਹੋ ਜਾਵੇਗਾ ਤੇ ਧੂਮ ਧਾਮ ਨਾਲ ਤੇਰੀ ਡੋਲੀ ਉੱਠੇਗੀ। ਬੇਟੀ, ਸਭ ਖੁਸ਼ੀਆਂ ਇੱਕਦਮ ਮਿੱਟੀ ਦੇ ਵਿੱਚ ਮਿਲ ਗਈਆਂ। ਅਸੀਂ ਕਿਤੇ ਮੂੰਹ ਵਿਖਾਉਣ ਦੇ ਲਾਇਕ ਨਹੀਂ ਰਹੇ। ਸਾਡੀ ਇਹ ਜ਼ਿੰਦਗੀ ਪੂਰੀ ਤਰ੍ਹਾਂ ਬਰਬਾਦ ਹੋ ਗਈ। ਪਿਤਾ ਜੀ। ਹਾਂ ਬੇਟੀ। ਤੁਸੀਂ ਰੋਵੋ ਨਾ ਪਿਤਾ ਜੀ। ਮਨੁੱਖ ਨੂੰ ਪਾਪ ਤੋਂ ਮੁਕਤੀ ਦਿਵਾਉਣ ਵਾਸਤੇ ਪ੍ਰਭੂ ਯੇਸੂ ਮਸੀਹ ਨੇ ਮਨੁੱਖ ਬਣ ਕੇ ਧਰਤੀ ਉੱਤੇ ਜਨਮ ਲਿਆ, ਆਪਣਾ ਲਹੂ ਬਹਾਇਆ ਤੇ ਸਲੀਬ ਤੇ ਲਟਕੇ ਤੇ ਸਲੀਬ ਉੱਤੇ ਹੀ ਮਰ ਗਏ। ਸਲੀਬ ਤੇ ਹੀ ਉਹ ਮਰੇ ਅਤੇ ਦਫਨਾਏ ਜਾਣ ਤੋਂ ਬਾਅਦ ਸਾਡੇ ਪ੍ਰਭੂ ਯੇਸੂ ਮਸੀਹ ਤੀਜੇ ਦਿਨ ਫਿਰ ਜੀ ਉੱਠੇ। ਪਿਤਾ ਜੀ, ਇਸ ਸੰਸਾਰ ਵਿੱਚ ਮੌਤ ਤੇ ਜਿੱਤ ਪਾਉਣ ਵਾਲਾ ਕੋਈ ਵੀ ਨਹੀਂ ਹੈ ਤੇ ਇਹ ਸਮਰੱਥਾ ਇਸ ਸੰਸਾਰ 'ਚ ਜੋ ਲੋਕ ਹਨ ਤੇ ਜੋ ਪੈਦਾ ਹੋਣ ਵਾਲੇ ਹਨ ਉਹ ਕਿਸੇ ਕੋਲ ਨਹੀਂ ਹੋਵੇਗੀ। ਪਿਤਾ ਜੀ, ਇਹ ਚਮਤਕਾਰ ਹੈ। ਪਿਤਾ ਜੀ, ਇਸ ਪ੍ਰਕਾਰ ਦੇ ਅਦਭੁਤ ਚਮਤਕਾਰੀ ਪ੍ਰਭੂ ਯੇਸੂ ਮਸੀਹ ਨੂੰ ਜਿਸ ਸਮੇਂ ਦਫਨਾਇਆ ਗਿਆ ਤਾਂ ਉਹਨਾਂ ਦੇ ਜੋ ਵਿਰੋਧੀ ਸਨ ਉਹਨਾਂ ਕਿਹਾ ਹੁਣੇ ਜਿਉਂਦਾ ਨਹੀਂ ਹੋਵੇਗਾ, ਇਹ ਕਹਿ ਕੇ ਨਿਰਾਦਰ ਕੀਤਾ ਹੋਵੇਗਾ ਤੇ ਉਹਦਾ ਮਜ਼ਾਕ ਵੀ ਉਡਾਇਆ ਹੋਵੇਗਾ। ਲੇਕਿਨ ਯੇਸੂ ਮਸੀਹ ਫਿਰ ਜੀ ਉੱਠੇ ਤੇ ਜਿਉਂਦੇ ਯੇਸੂ ਮਸੀਹ ਸਾਡਾ ਜੀਵਨ ਜੋ ਮਰ ਚੁੱਕਿਆ ਹੈ ਵੇਖਿਓ ਉਹਨੂੰ ਜ਼ਰੂਰ ਜਿਉਂਦਾ ਕਰਨਗੇ, ਕਿਉਂਕਿ ਜਿਉਂਦੇ ਯੇਸੂ ਮਸੀਹ ਵਿਸ਼ਵਾਸੀਆਂ ਦੇ ਮਰੇ ਹੋਏ ਜੀਵਨ ਨੂੰ ਜ਼ਰੂਰ ਜਿਉਂਦਾ ਕਰਦੇ ਹਨ। ਪਿਤਾ ਜੀ, ਆਪਣੀ ਦਸ਼ਾ ਨੂੰ ਅਸੀਂ ਕਾਗਜ਼ ਤੇ ਲਿਖ ਕੇ ਤੇ ਵਰਤ ਰੱਖ ਕੇ ਵਿਸ਼ਵਾਸ ਸਹਿਤ ਪ੍ਰਾਰਥਨਾ ਕਰਾਂਗੇ, ਉਹ ਪ੍ਰਾਰਥਨਾ ਸਾਨੂੰ ਜ਼ਰੂਰ ਮਜ਼ਬੂਤ ਕਰੇਗੀ, ਸਾਨੂੰ ਤਰੱਕੀ ਬਖਸ਼ੇਗੀ। ਸ਼ੀਲਾ, ਕਾਫੀ ਦਿਨਾਂ ਦੇ ਬਾਅਦ ਆਈ ਹੈ, ਬਹੁਤ ਚੰਗਾ ਲੱਗ ਰਿਹਾ ਹੈ। ਅੱਛਾ ਇਹ ਦੱਸ, ਅਮਰੀਕਾ ਚ ਸਭ ਠੀਕ ਠਾਕ ਹਨ? ਸਭ ਲੋਕ ਠੀਕ ਹਨ। ਅੱਛਾ ਮੁਕੇਸ਼ ਜੀ, ਤੁਹਾਡੀ ਬੇਟੀ ਕਮਲਾ ਸੁਣਿਆ ਹੈ ਅਮਰੀਕਾ ਚ ਤਕੜਾ ਕਾਰੋਬਾਰ ਕਰ ਰਹੀ ਹੈ। ਹਾਂ ਸ਼ੀਲਾ, ਤੇ ਉਸਦਾ ਕਾਰਨ ਹੈ ਸਲੀਬ ਤੇ ਮਰ ਕੇ ਅਤੇ ਤੀਸਰੇ ਦਿਨ ਜੀ ਉੱਠਣ ਵਾਲਾ ਯੇਸੂ ਮਸੀਹ। ਕੀ ਕਿਹਾ? ਇਹੋ ਕਿ ਜਿਉਂਦੇ ਯੇਸੂ ਮਸੀਹ ਦੇ ਉੱਤੇ ਵਿਸ਼ਵਾਸ ਰੱਖ ਕੇ ਤੇ ਬੇਟੀ ਦੇ ਵਿਆਹ ਦੇ ਲਈ ਜੋ ਮੈਂ ਗਹਿਣੇ ਰੱਖੇ ਸਨ ਉਹ ਗਹਿਣੇ ਵੇਚ ਕੇ ਤੇ ਬੈਂਕ ਤੋਂ ਲੋਨ ਲੈ ਕੇ ਸਵਾਦਿਸ਼ਟ ਦੇ ਨਾਮ ਨਾਲ ਮਸਾਲਾ ਬਣਾਉਣ ਦੀ ਇੱਕ ਕੰਪਨੀ ਸ਼ੁਰੂ ਕੀਤੀ ਤੇ ਅੱਜ ਉਸਨੇ ਇੰਨੀ ਤਰੱਕੀ ਕੀਤੀ ਹੈ ਕਿ ਉਸ 'ਚ 200 ਲੋਕਾਂ ਨੂੰ ਨੌਕਰੀ ਤੇ ਰੱਖਿਆ ਹੋਇਆ। ਤੁਹਾਡੀ ਇਹ ਗੱਲ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਤੇ ਹਾਂ, ਇੱਕ ਹੋਰ ਗੱਲ ਹੈ ਸ਼ੀਲਾ। ਹਾਂ ਹਾਂ ਦੱਸੋ। ਕਾਲਜ ਵਿੱਚ ਜਦੋਂ ਅਸੀਂ ਪੜ੍ਹਦੇ ਸੀ ਤੂੰ ਉਦੋਂ ਜਿਸ ਤਰ੍ਹਾਂ ਦੀ ਸੀ ਅੱਜ ਵੀ ਬਿਲਕੁਲ ਵੈਸੀ ਹੀ ਹੈ। ਇਹ ਸਭ ਤੋਂ ਬਿਊਟੀ ਪਾਰਲਰ ਦਾ ਕਮਾਲ ਹੈ। ਇੱਕ ਹੋਰ ਗੱਲ ਹੈ ਸ਼ੀਲਾ। ਦੱਸੋ। ਮੇਰੀ ਬੇਟੀ ਦਾ ਵਿਆਹ ਪੱਕਾ ਹੋ ਗਿਆ। ਲੜਕਾ ਕੌਣ ਹੈ? ਜਿਉਂਦੇ ਯੇਸੂ ਮਸੀਹ ਦੀ ਕਿਰਪਾ ਨਾਲ ਮਦੁਰਈ ਜ਼ਿਲ੍ਹੇ ਵਿੱਚ ਜੋ ਕਲੈਕਟਰ ਦੇ ਅਹੁਦੇ ਤੇ ਹੈ ਮਿਸਟਰ ਰਾਜ ਸ਼ੇਖਰ। ਮੇਰੇ ਪਿਆਰੇ ਦੋਸਤੋ, ਤੁਹਾਨੂੰ ਸਾਰਿਆਂ ਨੂੰ ਯੇਸੂ ਮਸੀਹ ਦੇ ਨਾਮ ਵਿੱਚ ਈਸਟਰ ਦੇ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ। ਯੇਸੂ ਮੌਤ ਉੱਤੇ ਜਿੱਤ ਪਾ ਕੇ ਅੱਜ ਦੇ ਦਿਨ ਹੀ ਮੁਰਦਿਆਂ ਵਿੱਚੋਂ ਜੀ ਉੱਠਿਆ, ਇਸ ਲਈ ਈਸਟਰ ਦਾ ਤਿਉਹਾਰ ਪੂਰੇ ਸੰਸਾਰ ਵਿੱਚ ਮਨਾਇਆ ਜਾਂਦਾ ਹੈ। ਯੇਸੂ ਨੇ ਸਲੀਬ ਉੱਤੇ ਮਰ ਕੇ ਆਪਣਾ ਲਹੂ ਵਹਾਇਆ ਤੇ ਉਸਨੂੰ ਦਫਨਾਇਆ ਗਿਆ। ਯਰੂਸ਼ਲਮ ਵਿੱਚ ਯਹੂਦੀਆਂ ਦੀ ਰੀਤ ਦੇ ਅਨੁਸਾਰ ਪਹਾੜ ਵਿੱਚ ਬਣੀ ਇੱਕ ਗੁਫਾ ਰੂਪੀ ਕਬਰ ਵਿੱਚ ਉਸ ਦੇ ਮ੍ਰਿਤ ਸਰੀਰ ਨੂੰ ਰੱਖਿਆ ਗਿਆ ਅਤੇ ਤੀਸਰੇ ਦਿਨ ਮੌਤ ਉੱਤੇ ਜਿੱਤ ਪਾ ਕੇ ਯੇਸੂ ਫਿਰ ਜੀ ਉੱਠਦਾ ਹੈ। ਉਸਨੇ ਮਰਨ ਤੋਂ ਪਹਿਲਾਂ ਹੀ ਇਹ ਕਿਹਾ ਸੀ
कि मैं मरांगा ते मर के तीसरे दिन मुरद्यां विच्चों फिर जी उठांगा। जदों येसू ने यह कहा तां उस दे वैरियां ने यह गल सुनी जो धर्म दे ठेकेदार सन, जेकर इस दी लाश नूं इस दे चेलियां ने चोरी कर लिया तां उह किते जी उठण दा नाटक ना करे। इहो जिहियां गल्लां सोच के उस समय जो रोम दी सरकार सी उस दे अधिकारियां नूं कह के कबर नूं सील करवा दिता गया। कबर ते पहरेदार बिठाए, सिपाहियां नूं पहरेदारां दे रूप च उत्थे खड़ा कीता गया। एक कबर दी पहरेदारी, क्योंकि येसू ने कहा सी कि मैं मर के तीसरे दिन जी उठांगा। उसने जो कहना सी वह कह दिता ते तीसरे दिन वह मौत उत्ते जित पा के मुरद्यां विच्चों जी उठिया। कबर दे मूंह दा पत्थर हटाया गया अते ए स्वर्गदूतां ने आके कीता। उस समय स्वर्गदूतां नूं लोकां वल्लों वेख्या गया। ए पता लगदा है कबर विच येसू दे शरीर नूं रख्या गया ते उस दे शरीर उत्ते खुशबूदार मसाले मले गए। उत्थे जो औरतां आईयां उन्हां कोलों स्वर्गदूत ने पुछया, मरकुस 16 अध्याय उसकी 6वीं आयत विच असीं पढ़दे हां, उसने उन्हां नूं आख्या, हैरान ना होवो, तुसीं येसू नासरी नूं भालदियां हो जिहड़ा सलीब चढ़ाया गया सी, उह तां जी उठिया है, उह इत्थे है नहीं। लओ इह थां है जिथे उन्हां उस नूं रख्या सी ते उह थां विखाया। इस संसार दे कई देशां विच जिथे मैं जांदा हां उत्थे उन्हां देशां दे जिहड़े मुखी हुंदे हन उन्हां नूं जदों दफनाया जांदा है तां उन्हां दी जिहड़ी कबर हुंदी है उस नूं बहुत ही सुंदर बनाया जांदा है। जदों असीं उत्थे जांदे हां तां इह विखाई दिंदा है ते हर साल उस कबर ते फुल्लां दी माला चढ़ा के उन्हां दी याद विच उत्थों दे लोकां द्वारा सोग मनाया जांदा है। इस संसार विच बहुत वड्डियां वड्डियां हस्तियां होईयां हन जिन्हां ने ईश्वर दे बारे दस्या, अपने आप नूं लोकां अगे ईश्वर दे रूप विच पेश कीता, मैं ये कर सकदा हाँ वह कर सकदा हाँ इस तरह टिंडोरा पिटिया। ऐसे लोकां नूं भी मौत वेखनी पई, उन्हां नूं भी दफनाया गया ते इस दे नाल ही उन्हां दा जीवन खत्म हो गया। उन्हां दियां कबरां अज भी हन ते उन्हां नूं ईश्वर मन के पूजण वाले अंधविश्वासी लोग अज भी हन। जो इंसान मर गया वह ईश्वर नहीं कहा सकता, मनुख कदे ईश्वर नहीं बन सकता, लेकिन येसू ने यह कहा कि मैं मर के फिर जी उठांगा। अज भी जे यरूशलम जाओ तां वेखोगे कि उसकी कबर नूं खुला रख्या गया है। उत्थे कोई भी फुल वगैरह नहीं चढ़ाए जाते, ना ही उत्थे कोई मोमबत्ती जगाई जाती है, ना ही उत्थे कोई अगरबत्ती जगाउंदा है। उत्थे जाके कोई कुछ नहीं करता। येसू मरिया ते दफनाया गया, उसकी बरसी है, इस तरह का कोई दिन नहीं मनाया जाता, क्योंकि उसने मौत ते जित पाई ते फिर जिउंदा हो गया। इस संसार विच जिस कबर नूं खुली रख्या गया है वह कबर केवल येसू दी कबर ही है। जे अज भी तुसी यरूशलम विच जाओ तां इस नूं वेख सकदे हो, वह अज भी जिउंदा है। इस गल दा सबूत की है, मैं आप गवाह हाँ। मैं एक गैर मसीही परिवार च पैदा होया जो कहिंदा सी कि येसू परमेश्वर नहीं है। जदों मैं मौत नाल जूझ रहा सी, दिल वध गया सी, पैर नहीं हिला पाउंदा सी, डॉक्टरां ने कहा कि नहीं बचेगा, मर जाएगा, ते उन्हां मेरे माता पिता नूं दिलासा दे के भेज दिता। जदों मौत मेरे कोल आ रही सी तां उस समय एक भाई प्रार्थना कर रहा सी ते येसू मैनू लभदा होया आया ते उसने मैनू छूया ते मैं उस दी छोह नूं महसूस कीता। वह मेरे बिस्तरे दे कोल खड़ा सी, मैं उसनू आप वेख्या। वह अज भी जिउंदा है, मैं इस गल दी गवाही दिंदा हाँ। ते जिवें ही उसने मैनू छूया, मेरा दिल जो कि सुज्जा होया सी एकदम नॉर्मल हो गया। जो पैर हिल नहीं पाउंदा सी हिलन लगा, चमत्कारी छुटकारा मिलिया। मेरे प्यारे मित्रो, अज लखां ते करोड़ां दी गिणती विच लोकां दियां गवाहियां हन कि येसू जिउंदा है। इस दे बारे अज भी जींदे जागदे लोकां दियां गवाहियां असीं सुन सकदे हाँ। छोटी मोटी बीमारी हुंदी है, हस्पताल जांदे हाँ, ठीक हो जांदे हाँ, मैं इत्थों ठीक हो गया, मैं उत्थों ठीक हो गया, इस तरह दियां गल्लां लोक अक्सर कहिंदे हन। लेकिन मनुख दी जो जिंदगी बदलदी है, कोई शराबी ईरखा रखण वाला बुरा इंसान उसनू बिल्कुल शुद्ध कर देना, यह केवल येसू ही कर सकता है, क्योंकि येसू ही पवित्र परमेश्वर है। मनुख दे पापां दे लई सलीब उत्ते मर के वह फिर तो जी उठ्या, उसने मौत उत्ते जित पाई। मौत तो बाद भी एक जीवन है, उसने इस गल दी पुष्टि कीती। मौत दे डर नू वह साडे अंदरों कढ दिंदा है। तुहाडा जीवन जो ढेरी हो चुकिया है उसनू वह दोबारा खड़ा कर सकता है। जदों असीं सोच लैंदे हाँ कि जिंदगी च सब कुछ खत्म हो चुकिया है तां उसे समय वह एक नवी शुरुआत कर सकता है।
ਯੇਸੂ ਨੂੰ ਸਲੀਬ ਉੱਤੇ ਚੜਾਇਆ ਗਿਆ, ਉਸ ਨੂੰ ਮਾਰ ਦਿੱਤਾ ਗਿਆ ਤੇ ਦਫਨਾਇਆ ਗਿਆ, ਕਬਰ ਨੂੰ ਸੀਲ ਕਰ ਦਿੱਤਾ, ਸਭ ਕੁਝ ਖਤਮ ਹੋ ਗਿਆ, ਐਸਾ ਲੋਕਾਂ ਨੇ ਸੋਚਿਆ। ਅੱਜ ਸ਼ਾਇਦ ਤੁਸੀਂ ਵੀ ਇਹੋ ਸੋਚਦੇ ਹੋ ਕਿ ਹੁਣ ਸਭ ਕੁਝ ਖਤਮ ਹੋ ਗਿਆ, ਹੁਣ ਕੁਝ ਨਹੀਂ ਹੋ ਸਕਦਾ, ਹੁਣ ਕੁਝ ਨਹੀਂ ਹੋ ਸਕਦਾ। ਸ਼ਾਇਦ ਤੁਸੀਂ ਐਸੀ ਦਸ਼ਾ ਦੇ ਵਿੱਚ ਹੋ। ਐਸੀ ਦਸ਼ਾ 'ਚ ਹੀ ਯੇਸੂ ਫਿਰ ਤੋਂ ਜੀ ਉੱਠਿਆ। ਉਹ ਮਰਿਆ ਤੇ ਮਰ ਕੇ ਸਦਾ ਕਾਲ ਦੇ ਲਈ ਮੈਂ ਜੀਵਾਂਗਾ, ਐਸਾ ਕਹਿਣ ਵਾਲਾ ਕੇਵਲ ਪ੍ਰਭੂ ਯੇਸੂ ਮਸੀਹ ਹੀ ਹੈ। ਪ੍ਰਕਾਸ਼ ਦੀ ਪੋਥੀ 1 ਅਧਿਆਏ ਉਸਦੀ 18 ਆਇਤ ਵਿੱਚ ਯੇਸੂ ਇਸ ਤਰ੍ਹਾਂ ਕਹਿੰਦਾ ਹੈ, ਯੇਸੂ ਨੇ ਮੌਤ ਉੱਤੇ ਜਿੱਤ ਪਾਈ, ਉਸੇ ਨੇ ਹੀ ਮੌਤ ਨੂੰ ਜਿੱਤਿਆ, ਉਸਨੇ ਹੀ ਮਰਨ ਤੋਂ ਬਾਅਦ ਸਾਨੂੰ ਜਿੱਤ ਦਿਵਾਈ। ਮੌਤ ਤੋਂ ਬਾਅਦ ਜੋ ਮਹਿਮਾ ਦਾ ਜੀਵਨ ਹੈ ਉਹ ਸਾਨੂੰ ਦੇ ਸਕਦਾ ਹੈ। ਮੇਰੇ ਪਿਆਰੇ ਮਿੱਤਰੋ, ਸ਼ਾਇਦ ਅੱਜ ਤੁਸੀਂ ਸੋਚਦੇ ਹੋ ਕਿ ਮੇਰੇ ਜੀਵਨ 'ਚ ਬਿਮਾਰੀਆਂ ਹਨ, ਸਮੱਸਿਆਵਾਂ ਹਨ, ਹੁਣ ਕੁਝ ਨਹੀਂ ਹੋ ਸਕਦਾ, ਹੁਣ ਕੁਝ ਨਹੀਂ ਹੋ ਸਕਦਾ। ਸ਼ਾਇਦ ਤੁਸੀਂ ਐਸਾ ਸੋਚਦੇ ਹੋ, ਲੇਕਿਨ ਯੇਸੂ ਤੁਹਾਡੇ ਲਈ ਚਮਤਕਾਰ ਕਰਦਾ ਹੈ। ਹੁਣੇ ਪ੍ਰਾਰਥਨਾ ਕਰਦੇ ਸਮੇਂ ਹੀ ਉਹ ਤੁਹਾਡੇ ਲਈ ਚਮਤਕਾਰ ਕਰੇਗਾ। ਜੋ ਜੀਵਨ ਖਤਮ ਹੋ ਰਿਹਾ ਹੈ ਉਸਨੂੰ ਉਹ ਨਵਾਂ ਕਰੇਗਾ। ਜੇ ਸੋਚਦੇ ਹੋ ਹੁਣ ਕੁਝ ਨਹੀਂ ਹੋ ਸਕਦਾ, ਐਸੀ ਦਸ਼ਾ 'ਚ ਵੀ ਉਹ ਇੱਕ ਨਵੀਂ ਸ਼ੁਰੂਆਤ ਕਰੇਗਾ ਤੇ ਉਹ ਕਰ ਸਕਦਾ ਹੈ। ਤੁਸੀਂ ਬਸ ਵਿਸ਼ਵਾਸ ਰੱਖਣਾ ਹੈ, ਬਸ ਇੰਨਾ ਹੀ ਕਿ ਯੇਸੂ ਮੇਰੇ ਲਈ ਇਹ ਚਮਤਕਾਰ ਕਰ ਸਕਦਾ ਹੈ, ਕਿਉਂਕਿ ਉਹ ਮੌਤ ਉੱਤੇ ਜਿੱਤ ਪਾ ਕੇ ਫਿਰ ਤੋਂ ਜੀ ਉੱਠਿਆ। ਉਹ ਅੱਜ ਵੀ ਜਿਉਂਦਾ ਹੈ, ਐਸਾ ਤੁਸੀਂ ਵਿਸ਼ਵਾਸ ਰੱਖਣਾ ਹੈ। ਇਸੇ ਕਰਕੇ ਤਾਂ ਹਜ਼ਾਰਾਂ ਲੋਕਾਂ ਦੀਆਂ ਗਵਾਹੀਆਂ ਹਰੇਕ ਦਿਨ ਪਰਮੇਸ਼ਵਰ ਤੁਹਾਡੇ ਸਾਹਮਣੇ ਲੈ ਕੇ ਆਉਂਦਾ ਹੈ ਤੇ ਜਦੋਂ ਤੁਸੀਂ ਇਹ ਵੇਖਦੇ ਹੋ ਤਾਂ ਬਿਨਾਂ ਸ਼ੱਕ ਕੀਤੇ ਇਹ ਵਿਸ਼ਵਾਸ ਰੱਖੋ ਕਿ ਯੇਸੂ ਅੱਜ ਵੀ ਜਿਉਂਦਾ ਹੈ, ਮੌਤ ਉੱਤੇ ਉਸਨੇ ਜਿੱਤ ਪਾਈ ਹੈ ਤੇ ਉਹ ਮੇਰੀ ਸਹਾਇਤਾ ਕਰੇਗਾ, ਤਾਂ ਤੁਸੀਂ ਆਪ ਚਮਤਕਾਰ ਹੁੰਦੇ ਹੋਏ ਵੇਖੋਗੇ। ਤੁਸੀਂ ਆਪਣੇ ਜੀਵਨ ਵਿੱਚ ਇੱਕ ਨਵੀਂ ਸ਼ੁਰੂਆਤ ਹੁੰਦੇ ਹੋਏ ਵੇਖ ਸਕੋਗੇ। ਜੇ ਅੱਜ ਤੁਸੀਂ ਵਿਸ਼ਵਾਸ ਕਰੋਗੇ ਤਾਂ ਇਸੇ ਸਮੇਂ ਤੁਹਾਡੇ ਲਈ ਉਹ ਚਮਤਕਾਰ ਹੋਵੇਗਾ। ਜੇ ਤੁਸੀਂ ਇਹ ਵਿਸ਼ਵਾਸ ਕਰਦੇ ਹੋ ਤਾਂ ਤੁਸੀਂ ਸੱਚਮੁੱਚ ਹੀ ਅੱਜ ਉਸ ਚਮਤਕਾਰ ਨੂੰ ਪ੍ਰਾਪਤ ਕਰ ਸਕੋਗੇ। ਇਸ ਕਰਕੇ ਯੇਸੂ ਮਸੀਹ, ਉਸਨੇ ਮੌਤ ਦੇ ਉੱਤੇ ਜਿੱਤ ਪਾਈ ਤੇ ਅੱਜ ਵੀ ਜਿਉਂਦਾ ਹੈ। ਜਦੋਂ ਤੁਸੀਂ ਇਹ ਵਿਸ਼ਵਾਸ ਕਰੋਗੇ ਤਾਂ ਤੁਹਾਡੇ ਹਿਰਦੇ ਵਿੱਚ ਖੁਸ਼ੀ ਅਤੇ ਆਨੰਦ ਆਵੇਗਾ। ਤੇ ਹੁਣ ਮੈਂ ਇਸੇ ਗੱਲ ਦੇ ਲਈ ਪ੍ਰਾਰਥਨਾ ਕਰਾਂਗਾ, ਤੁਸੀਂ ਵੀ ਮੇਰੇ ਨਾਲ ਮਿਲ ਕੇ ਪ੍ਰਾਰਥਨਾ ਕਰੋ। ਵਿਸ਼ਵਾਸ ਦੇ ਨਾਲ, ਕਿਸ ਵਜ੍ਹਾ ਕਰਕੇ ਤੁਸੀਂ ਇਹ ਸੋਚਿਆ ਕਿ ਮੇਰੀ ਜ਼ਿੰਦਗੀ ਵਿੱਚ ਹੁਣ ਸਭ ਕੁਝ ਖਤਮ ਹੋ ਗਿਆ, ਹੁਣ ਕੁਝ ਵੀ ਨਹੀਂ ਹੋ ਸਕਦਾ? ਹੋ ਸਕਦਾ ਹੈ ਤੁਹਾਡੀ ਪਰਿਵਾਰਿਕ ਸਮੱਸਿਆ ਜਾਂ ਤੁਹਾਡੀ ਜ਼ਿੰਦਗੀ ਦੀਆਂ ਉਲਝਣਾਂ, ਪਤੀ ਪਤਨੀ, ਮਾਤਾ ਪਿਤਾ ਜਾਂ ਬੱਚਿਆਂ ਨਾਲ ਸੰਬੰਧਿਤ ਸਮੱਸਿਆਵਾਂ, ਜਾਂ ਤੁਹਾਡੇ ਜੀਵਨ ਵਿੱਚ ਕੋਈ ਬਿਮਾਰੀ ਆ ਗਈ ਹੈ ਉਸ ਦੇ ਕਾਰਨ ਸਮੱਸਿਆ, ਜਾਂ ਕਰਜ਼ੇ ਦੀ ਸਮੱਸਿਆ ਜਿਸ ਕਰਕੇ ਤੁਸੀਂ ਸੋਚ ਰਹੇ ਹੋ ਕਿ ਹੁਣ ਕੁਝ ਵੀ ਨਹੀਂ ਹੋ ਸਕਦਾ, ਹੁਣ ਕਦੇ ਨਹੀਂ ਉੱਠ ਪਾਵਾਂਗਾ, ਐਸੀ ਦਸ਼ਾ, ਘਾਟਾ ਜਾਂ ਨੁਕਸਾਨ ਹੋਇਆ ਹੋਵੇ, ਐਸੀ ਕੋਈ ਗੱਲ ਜਿਹੜੀ ਤੁਹਾਡੇ ਜੀਵਨ ਨੂੰ ਨੁਕਸਾਨ ਪਹੁੰਚਾ ਰਹੀ ਹੈ, ਸਭ ਕੁਝ ਖਤਮ ਹੋ ਗਿਆ, ਐਸੀ ਦਸ਼ਾ, ਐਸੇ ਸੰਕਟ ਦੇ ਸਮੇਂ ਜਿਸ ਸਮੱਸਿਆ ਦੇ ਨਾਲ ਤੁਸੀਂ ਜੂਝ ਰਹੇ ਹੋ, ਮੈਂ ਉਸ ਦੇ ਲਈ ਪ੍ਰਾਰਥਨਾ ਕਰਾਂਗਾ। ਤੇ ਤੁਸੀਂ ਵੀ ਇਸ ਗੱਲ ਦੀ ਗਵਾਹੀ ਦਿਓਗੇ ਕਿ ਯੇਸੂ ਅੱਜ ਵੀ ਜਿਉਂਦਾ ਹੈ, ਯੇਸੂ ਜਿਉਂਦਾ ਹੈ, ਉਸਨੇ ਮੇਰੇ ਲਈ ਇਹ ਕੀਤਾ। ਤੁਸੀਂ ਵੀ ਇਹ ਗੱਲ ਕਹੋਗੇ, ਵਿਸ਼ਵਾਸ ਕਰਦੇ ਹੋ ਨਾ? ਮੇਰੇ ਨਾਲ ਮਿਲ ਕੇ ਆਪਣੇ ਉਸ ਖਾਸ ਕੰਮ ਦੇ ਲਈ ਪ੍ਰਾਰਥਨਾ ਕਰੋ। ਅਸੀਂ ਪ੍ਰਾਰਥਨਾ ਕਰੀਏ, ਲਗਾਤਾਰ ਪ੍ਰਾਰਥਨਾ ਕਰੋ, ਦਿਲ ਤੋਂ ਪ੍ਰਾਰਥਨਾ ਕਰੋ। ਉਹ ਇਸ ਸਮੇਂ ਤੁਹਾਡੇ ਘਰ ਵਿੱਚ ਤੁਹਾਡੇ ਕੋਲ ਹੀ ਹੈ। ਇਹ ਵਿਸ਼ਵਾਸ ਰੱਖ ਕੇ ਤੁਸੀਂ ਪ੍ਰਾਰਥਨਾ ਕਰੋ, ਇਸੇ ਸਮੇਂ ਚਮਤਕਾਰ ਹੋਵੇਗਾ। ਆਓ ਅਸੀਂ ਪ੍ਰਾਰਥਨਾ ਕਰੀਏ। ਪਰਮ ਪਿਤਾ, ਤੂੰ ਮੌਤ ਉੱਤੇ ਜਿੱਤ ਪਾ ਕੇ ਫਿਰ ਤੋਂ ਜੀ ਉੱਠਿਆ, ਤੇਰੀ ਵਡਿਆਈ ਹੋਵੇ। ਮੈਂ ਮਰਿਆ ਪਰ ਹੁਣ ਮੈਂ ਸਦਾ ਕਾਲ ਤੱਕ ਜਿਉਂਦਾ ਹਾਂ, ਤੂੰ ਹੀ ਐਸਾ ਕਿਹਾ। ਤੇਰੇ ਇਸ ਵਚਨ ਉੱਤੇ ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ। ਮੌਤ ਉੱਤੇ ਜਿੱਤ ਪਾਉਣ ਲਈ ਤੇਰੀ ਵਡਿਆਈ ਹੋਵੇ, ਸ਼ੈਤਾਨ ਨੂੰ ਹਰਾਉਣ ਦੇ ਲਈ ਤੇਰੀ ਵਡਿਆਈ ਹੋਵੇ, ਤੂੰ ਸੰਸਾਰ ਉੱਤੇ ਜਿੱਤ ਪਾ ਕੇ ਜੀ ਉੱਠਿਆ, ਇਸ ਲਈ ਤੇਰੀ ਵਡਿਆਈ ਹੋਵੇ। ਯੇਸੂ, ਤੈਨੂੰ ਸਵਰਗ ਦਾ ਰਾਜਾ ਕਹਿ ਕੇ ਅਸੀਂ ਤੇਰੀ ਵਡਿਆਈ ਕਰਦੇ ਹਾਂ ਪਿਤਾ। ਤੂੰ ਵੇਖ, ਇਸ ਸਮੇਂ ਤੇਰੇ ਇਹਨਾਂ ਚੰਗੇ ਬੱਚਿਆਂ ਦੇ ਨਾਲ ਮਿਲ ਕੇ ਮੈਂ ਪ੍ਰਾਰਥਨਾ ਕਰ ਰਿਹਾ ਹਾਂ। ਜੋ ਵੀ ਆਪਣੇ ਜੀਵਨ ਵਿੱਚ ਹੁਣ ਕੁਝ ਨਹੀਂ ਹੋ ਸਕਦਾ, ਸਭ ਖਤਮ ਹੋ ਗਿਆ, ਐਸਾ ਸੋਚ ਸੋਚ ਕੇ ਦੁਖੀ ਹੋ ਕੇ ਭਾਵੁਕ ਮਨ ਦੇ ਨਾਲ ਅਥਰੂ ਵਹਾ ਵਹਾ ਕੇ ਪ੍ਰਾਰਥਨਾ ਕਰ ਰਹੇ ਹਨ, ਇਸ ਸਮੇਂ ਮੈਂ ਉਹਨਾਂ ਦੇ ਲਈ ਪ੍ਰਾਰਥਨਾ ਕਰਦਾ ਹਾਂ। ਪਰਮ ਪਿਤਾ, ਜਿਹੜਾ ਵੀ ਵਿਅਕਤੀ ਬਿਮਾਰੀ ਨਾਲ ਜਕੜਿਆ ਹੋਇਆ ਹੈ, ਯੇਸੂ ਦੇ ਨਾਮ ਵਿੱਚ ਤੇਰੀ ਸਮਰੱਥਾ ਉਹਨਾਂ ਦੇ ਅੰਦਰ ਉੱਤਰ ਆਵੇ, ਤੇਰੀ ਜਿਉਂਦੀ ਸਮਰੱਥਾ ਉਹਨਾਂ ਨੂੰ ਜ਼ਿੰਦਗੀ ਪ੍ਰਦਾਨ ਕਰੇ। ਭਿਆਨਕ ਬਿਮਾਰੀਆਂ ਪੈਦਾ ਕਰਕੇ ਕਮਜ਼ੋਰ ਕਰਨ ਵਾਲੇ ਸ਼ੈਤਾਨ ਦੇ ਸਾਰੇ ਕੰਮ ਨਸ਼ਟ ਹੋ ਜਾਣ। ਸਰੀਰ ਦੇ ਜਿਨ੍ਹਾਂ ਅੰਗਾਂ 'ਚ ਜਾਨ ਨਹੀਂ ਹੈ, ਉਹਨਾਂ 'ਚ ਨਵੀਂ ਜਾਨ ਆ ਜਾਵੇ। ਜਿਹੜੇ ਦਿਲ ਕਮਜ਼ੋਰ ਹੋ ਗਏ ਹਨ, ਯੇਸੂ ਦੇ ਨਾਮ ਵਿੱਚ ਉਹ ਦਿਲ ਨਵੇਂ ਦਿਲ ਬਣ ਜਾਣ। ਜਿਹੜੇ ਗੁਰਦੇ ਕੰਮ ਨਹੀਂ ਕਰ ਰਹੇ ਹਨ, ਉਹ ਗੁਰਦੇ ਕੰਮ ਕਰਨ ਲੱਗ ਜਾਣ। ਜਿਉਂਦੀ ਸਮਰੱਥਾ ਉਹਨਾਂ ਵਿੱਚ ਉੱਤਰ ਆਵੇ।
ਗੁਰਦੇ ਕੰਮ ਕਰਨ ਲੱਗ ਜਾਣ। ਯਿਸੂ ਦੇ ਨਾਮ ਵਿੱਚ ਮੈਂ ਪ੍ਰਾਰਥਨਾ ਕਰਦਾ ਹਾਂ, ਜਿਹੜੀ ਕੁੱਖ ਸੁੱਕ ਚੁੱਕੀ ਹੈ ਉਹ ਕੁੱਖ ਫਿਰ ਤੋਂ ਚੰਗੀ ਹੋ ਜਾਵੇ। ਹੇ ਪ੍ਰਭੂ, ਤੁਸੀਂ ਤਿੱਲੀ ਨੂੰ ਛੂਹ ਲਵੋ, ਤਿੱਲੀ ਦੀ ਜੋ ਸਮੱਸਿਆ ਹੈ ਉਹ ਦੂਰ ਹੋ ਜਾਏ ਤੇ ਚਮਤਕਾਰੀ ਚੰਗਾਈ ਪ੍ਰਾਪਤ ਹੋਵੇ। ਸਿਰ ਤੋਂ ਲੈ ਕੇ ਪੈਰ ਤੱਕ ਜਿਸ ਅੰਗ ਨੂੰ ਵੀ ਨੁਕਸਾਨ ਪਹੁੰਚਿਆ ਹੈ ਤੇ ਉਹ ਕਮਜ਼ੋਰ ਹੋ ਗਿਆ ਹੈ, ਯਿਸੂ ਦੇ ਨਾਮ ਵਿੱਚ ਉਸ ਵਿੱਚ ਨਵੀਂ ਜਾਨ ਆ ਜਾਏ, ਉਹ ਅੰਗ ਨਵਾਂ ਬਣ ਜਾਏ, ਮੈਂ ਪ੍ਰਾਰਥਨਾ ਕਰਦਾ ਹਾਂ। ਪਰਮ ਪਿਤਾ, ਜਿਨ੍ਹਾਂ ਪਰਿਵਾਰਾਂ ਵਿੱਚ ਸ਼ਾਂਤੀ ਨਹੀਂ ਹੈ, ਪਰਿਵਾਰ ਵਿੱਚ ਫੁੱਟ ਪੈ ਗਈ ਹੈ, ਸਮੱਸਿਆ ਆ ਗਈ ਹੈ, ਐਸੀ ਦਸ਼ਾ ਵਿੱਚ ਇਹਨਾਂ ਦੇ ਲਈ ਯਿਸੂ ਦੇ ਨਾਮ ਵਿੱਚ ਇੱਕ ਚਮਤਕਾਰ ਹੋਵੇ, ਮੈਂ ਪ੍ਰਾਰਥਨਾ ਕਰਦਾ ਹਾਂ। ਇਹਨਾਂ ਦਾ ਜੀਵਨ ਜੋ ਖੇਰੂੰ ਖੇਰੂੰ ਹੋ ਗਿਆ ਹੈ ਉਹ ਵਾਪਸ ਜੁੜ ਜਾਏ। ਯਿਸੂ ਦੇ ਨਾਮ ਵਿੱਚ ਇਹਨਾਂ ਪਰਿਵਾਰਾਂ ਲਈ ਚਮਤਕਾਰ ਕਰਨ ਵਾਸਤੇ ਤੇਰੀ ਵਡਿਆਈ ਹੋਵੇ, ਵਡਿਆਈ ਹੋਵੇ। ਜ਼ਰੂਰਤਾਂ ਪੂਰੀਆਂ ਕਰਕੇ ਇਹਨਾਂ ਦੇ ਕੰਮ ਸਫਲ ਕਰੋ। ਤੂੰ ਜਿਉਂਦਾ ਹੈ ਇਹ ਸਾਬਤ ਕਰਨ ਲਈ ਆਪਣੇ ਇਹਨਾਂ ਬੱਚਿਆਂ ਨੂੰ ਆਪਣੇ ਗਵਾਹ ਬਣਾ। ਹਰੇਕ ਦੇ ਲਈ ਇੱਕ ਚਮਤਕਾਰ ਜ਼ਰੂਰ ਹੋਵੇ, ਅੱਜ ਹੀ ਇੱਕ ਛੁਟਕਾਰਾ ਤੇ ਬਰਕਤ ਇਹਨਾਂ ਬੱਚਿਆਂ ਨੂੰ ਪ੍ਰਾਪਤ ਹੋਵੇ। ਤੂੰ ਪ੍ਰਾਰਥਨਾ ਸੁਣ ਕੇ ਚਮਤਕਾਰ ਕਰ ਦਿੱਤਾ, ਉਸ ਲਈ ਤੇਰੀ ਵਡਿਆਈ ਹੋਵੇ, ਵਡਿਆਈ ਹੋਵੇ, ਵਡਿਆਈ ਹੋਵੇ, ਵਡਿਆਈ ਹੋਵੇ। ਪਿਤਾ, ਇਹ ਬੱਚੇ ਲਗਾਤਾਰ ਆਪਣੇ ਜੀਵਨ ਵਿੱਚ ਭਲਾਈ ਅਤੇ ਬਦਲਾਵ ਨੂੰ ਵੇਖ ਸਕਣ। ਯਿਸੂ ਮਸੀਹ ਦੇ ਨਾਮ ਵਿੱਚ ਪ੍ਰਾਰਥਨਾ ਕਰਦੇ ਹਾਂ ਪਰਮ ਪਿਤਾ, ਆਮੀਨ, ਆਮੀਨ। ਮੇਰੇ ਪਿਆਰੇ ਮਿੱਤਰੋ, ਪ੍ਰਭੂ ਨੇ ਤੁਹਾਡੀ ਪ੍ਰਾਰਥਨਾ ਸੁਣ ਲਈ ਹੈ। ਯਿਸੂ ਅੱਜ ਵੀ ਜਿਉਂਦਾ ਹੈ, ਯਿਸੂ ਜਿਉਂਦਾ ਹੈ, ਇਸੇ ਕਰਕੇ ਅਸੀਂ ਵੀ ਜਿਉਂਦੇ ਹਾਂ। ਵਿਸ਼ਵਾਸ ਨਾਲ ਕਹੋ, ਤੂੰ ਜਿਉਂਦਾ ਹੈ ਪਰਮੇਸ਼ਵਰ, ਤੂੰ ਹਰ ਵੇਲੇ ਮੇਰੇ ਨਾਲ ਹੈ, ਤੇਰੀ ਵਡਿਆਈ ਹੋਵੇ। ਅੱਜ ਤੋਂ ਹੀ ਤੁਸੀਂ ਬਦਲਾਵ ਵੇਖੋਗੇ ਤੇ ਚਮਤਕਾਰ ਪ੍ਰਾਪਤ ਕਰੋਗੇ ਤੇ ਪ੍ਰਭੂ ਦੀ ਤੁਸੀਂ ਵਡਿਆਈ ਕਰਦੇ ਰਹੋ। ਗੋਡ ਬਲੈਸ ਯੂ, ਆਮੀਨ। ਪਿਆਰੇ ਦਰਸ਼ਕੋ, ਕਿਰਪਾ ਕਰਕੇ ਸਾਨੂੰ ਉਹਨਾਂ ਬਰਕਤਾਂ ਬਾਰੇ ਜ਼ਰੂਰ ਦੱਸੋ ਜੋ ਤੁਸੀਂ ਇਸ ਪ੍ਰੋਗਰਾਮ ਦੁਆਰਾ ਪਾਈਆਂ ਹਨ। ਆਪਣਾ ਪਤਾ ਤੇ ਫੋਨ ਨੰਬਰ ਸਾਨੂੰ ਸਾਡੇ ਇਸ ਪਤੇ ਤੇ ਭੇਜੋ। ਜੀਸਸ ਰਿਡੀਮਸ ਮਿਨਿਸਟਰੀਜ਼, ਬ੍ਰਾਂਚ ਆਫਿਸ, ਗਤਸਮਨੀ ਪ੍ਰੇਅਰ ਸੈਂਟਰ, ਨੀਅਰ ਮਦਰ ਟ੍ਰੇਸਾ ਪਾਰਕ, ਹਰਮੂ ਬਸਤੀ, ਰਾਂਚੀ, ਝਾਰਖੰਡ, 834012। ਫੋਨ 0651224425, 0969354282। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ।